ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਪਾਸ਼ ਦੀ ਚੋਣਵੀਂ ਕਵਿਤਾ। ਕਵਿਤਾ ਦਾ ਨਾਮ ਹੈ ਤੁਸੀਂ ਹੈਰਾਨ ਨਾ ਹੋਵੋ। ਤੁਸੀਂ ਹੈਰਾਨ ਹੁੰਦੇ ਹੋ ਤੇ ਮੇਰੇ ਕੋਲੋਂ ਮੇਰੇ ਸਿਦਕ ਦਾ ਸਬੱਬ ਪੁੱਛਦੇ ਹੋ। ਮੇਰਾ ਹੁਣ ਕਹਿਣ ਨਹੀਂ ਬਣਦਾ ਭਲਾ ਕੋਈ ਕਾਸ ਨੂੰ ਮਾਰੂਥਲਾਂ ਦੇ ਵਿੱਚ ਸੜਦਾ ਹੈ ਤੇ ਕਾਹਤੋਂ ਫੜ ਕੇ ਤੇਸਾ ਪਰਬਤਾਂ ਚੋਂ ਨਹਿਰ ਕੱਢਦਾ ਹੈ। ਤੁਸੀਂ ਬੇਧੜਕ ਹੋ ਕੇ ਆਵੋ ਤੇ ਇੱਕ ਬੇਵਫਾ ਮਾਸ਼ੂਕ ਦੇ ਵਾਂਗੂ ਮੁਹੱਬਤ ਦਾ ਸਾਨੂੰ ਅੰਜਾਮ ਦੇ ਜਾਵੋ। ਦੇਖੋ ਤੁਹਾਡੇ ਦਿਲ ਫਰੇਬ ਹੁਸਨ ਨੂੰ ਨਿਹਾਰਦੇ ਹੋਇਆਂ ਮੈਂ 216 ਘੰਟੇ ਜਾਗ ਕੇ ਕੱਟੇ ਹਨ ਤੇ ਬਿਜਲੀ ਦੀ ਨੰਗੀ ਤਾਰ ਉੱਤੇ ਹੱਥ ਰੱਖਿਆ ਹੈ ਅਤੇ ਸੀਰੇ 'ਚ ਲਿਪਟੇ ਅੰਗ ਕੀੜਿਆਂ ਦੇ ਭੌਣ ਉੱਤੇ ਸੁੱਟ ਛੱਡੇ ਹਨ। ਤੁਹਾਡੇ ਚਿੱਤ 'ਚ ਹੋਵੇਗਾ ਹੁਣ ਮੈਂ ਗਿੜਗਿੜਾਵਾਂਗਾ ਅਸੀਂ ਮੰਗਤੇ ਨਹੀਂ ਸਾਨੂੰ ਤਾਂ ਐਵੇਂ ਮਰ ਜਾਣ ਦਾ ਠਰਕ ਹੁੰਦਾ ਹੈ। ਅਸੀਂ ਅੱਖਾਂ 'ਚ ਅੱਖਾਂ ਪਾ ਕੇ ਤੱਕਦੇ ਹਾਂ ਅਸੀਂ ਮਾਸ਼ੂਕ ਦੇ ਪੈਰੀਂ ਨਹੀਂ ਡਿੱਗਦੇ। ਤੁਸੀਂ ਹੈਰਾਨ ਨਾ ਹੋਵੋ ਮੇਰਾ ਤਾਂ ਕਹਿਣ ਨਹੀਂ ਬਣਦਾ ਕਿ ਉਹ ਰੁੱਤ ਆਉਣ ਵਾਲੀ ਹੈ ਜਿਹਦੇ ਵਿੱਚ ਸਰਫਰੋਸ਼ੀ ਦੇ ਰੁੱਖਾਂ ਨੂੰ ਫੁੱਲ ਪੈਂਦੇ ਹਨ ਤੁਹਾਡੀ ਚਰਖੜੀ ਦੇ ਅਰਥ ਵੀ ਪਿੰਜੇ ਜਾਂਦੇ ਹਨ। ਅਗਲੀ ਕਵਿਤਾ ਦਾ ਨਾਂ ਹੈ ਪੁਲਿਸ ਦੇ ਸਿਪਾਹੀ। ਮੈਂ ਪਿੱਛੇ ਛੱਡ ਆਇਆ ਹਾਂ ਸਮੁੰਦਰ ਰੋਂਦੀਆਂ ਭੈਣਾਂ ਕਿਸੇ ਅਣਜਾਣੇ ਭੈ ਅੰਦਰ ਜਰਕਦੀ ਬਾਪ ਦੀ ਦਾੜੀ ਤੇ ਸੁਖਣਾ ਸੁੱਖ ਦੀ ਖਾਂਦੀ ਗਸ਼ਾਂ ਮਾਸ਼ੂਕ ਮਮਤਾ ਨੂੰ ਖਾਂਦੀ ਗਸ਼ਾਂ ਮਾਸੂਮ ਮਮਤਾ ਨੂੰ ਮੇਰੇ ਖੁਰਲੀ ਦੇ ਬੱਧੇ ਹੋਏ ਮੇਰੇ ਖੁਰਲੀ ਤੇ ਬੱਧੇ ਹੋਏ ਡੰਗਰਾਂ ਬੇਜ਼ੁਬਾਨਾਂ ਨੂੰ ਕਿਸੇ ਛਾਵੇਂ ਨਹੀਂ ਬੰਨਣਾ ਕਿਸੇ ਪਾਣੀ ਨਹੀਂ ਡਾਉਣਾ ਮੇਰੇ ਘਰ ਕਈ ਡੰਗ ਸੋਗ ਵਿੱਚ ਚੁੱਲ੍ਹਾ ਨਹੀਂ ਬਲਣਾ। ਸਿਪਾਹੀਆਂ ਦੱਸ ਮੈਂ ਤੈਨੂੰ ਵੀ ਐਡਾ ਖਤਰਨਾਕ ਦੇਂਦਾ ਭਰਾਵਾ ਸੱਚ ਦੱਸ ਤੈਨੂੰ ਮੇਰੀ ਉਧੜੀ ਹੋਈ ਚਮੜੀ ਤੇ ਮੇਰੇ ਮੂੰਹ ਚੋਂ ਵਗਦੇ ਲੋਹੂ 'ਚ ਕੁਝ ਆਪਣਾ ਨਹੀਂ ਦਿਸਦਾ। ਤੂੰ ਲੱਖ ਦੁਸ਼ਮਣ ਕਤਾਰਾਂ ਵਿੱਚ ਹੁੱਬ ਕੇ ਮਾਰ ਲੈ ਸੇਖੀ ਤੇਰੇ ਨਿੰਦਰ ਪਿਆਸੇ ਨੈਣ ਤੇ ਪੱਥਰਾ ਗਿਆ ਮੱਥਾ ਤੇਰੀ ਪਾਟੀ ਹੋਈ ਨਿੱਕਰ ਤੇ ਉਸਦੀ ਜੇਬ ਵਿੱਚ ਰਚ ਗਈ ਜ਼ਹਿਰੀਲੀ ਬੋਤ ਮਾਕੂ ਦੀ ਨੇ ਤੇਰੀ ਖਾ ਰਹੇ ਚੁਗਲੀ ਨਹੀਂ ਸਾਂਝੀ ਤਾਂ ਬਸ ਆਪਣੀ ਇਹ ਵਰਦੀ ਹੀ ਨਹੀਂ ਸਾਂਝੀ ਪਰ ਅੱਜ ਵੀ ਕੌੜਮੇ ਤੇਰੇ ਦੇ ਦੁੱਖ ਮੇਰੇ ਨਾਲ ਸਾਂਝੇ ਨੇ। ਤੇਰਾ ਵੀ ਬਾਪ ਜਦ ਸੁੱਟਦਾ ਹੈ ਪੱਠਿਆਂ ਦੀ ਭਰੀ ਸਿਰ ਤੋਂ ਤਾਂ ਉਸਦੀਆਂ ਸੁੱਤੀਆਂ ਨਾੜਾਂ ਵੀ ਮਨਸਾ ਕਰਦੀਆਂ ਇਹੋ ਕਿ ਹੁਣ ਕਿਹੜੀ ਘੜੀ ਬਸ ਬੁਰੇ ਦਾ ਸਿਰ ਫੇਹ ਦਿੱਤਾ ਜਾਵੇ। ਤੇਰੇ ਬੱਚਿਆਂ ਨੂੰ ਜਦ ਵੀਰਾ ਸਕੂਲੀ ਖਰਚ ਨਹੀਂ ਜੁੜਦਾ ਤਾਂ ਸੀਨਾ ਪਾਟ ਜਾਂਦਾ ਹੈ ਤੇਰੀ ਵੀ ਅਰਧ ਅੰਗੀ ਦਾ। ਤੇਰੀ ਪੀਤੀ ਹੋਈ ਰਿਸ਼ਵਤ ਜਦੋਂ ਤੇਰਾ ਗਾਲਦੀ ਅੰਦਰ ਤਾਂ ਤੂੰ ਵੀ ਲੋਚਦਾ ਏ ਭੰਨਣੀ ਸ਼ਾਰਗ ਹਕੂਮਤ ਦੀ ਜੋ ਕੁਝ ਵਰਿਆਂ 'ਚ ਹੀ ਖਾ ਗਈ ਤੇਰਾ ਚੰਦਨ ਜਿਹਾ ਪਿੰਡਾ ਤੇਰੀ ਰਿਸ਼ੀਆਂ ਜਿਹੀ ਬਿਰਤੀ ਅਤੇ ਬਰਸਾਤੀ ਵਾਹ ਵਰਗਾ ਲੁਭਾਉਣਾ ਸੁੱਖ ਟੱਬਰ ਦਾ। ਤੂੰ ਲੱਖ ਵਰਦੀ ਦਾ ਓਹਲਾ ਕਰਕੇ ਮੈਥੋਂ ਦੂਰ ਖੜਿਆ ਰਹੋ ਤੇਰੇ ਪਰ ਅੰਦਰਲੀ ਦੁਨੀਆ ਹੈ ਮੈਨੂੰ ਪਾ ਰਹੀ ਕੰਗਲੀ। ਅਸੀਂ ਜੋ ਸਾਂਭਦੇ ਘਾਟੇ ਅਵਾਰਾ ਰੋਗੀ ਬਚਪਨ ਨੂੰ ਰਹੇ ਆਟੇ ਜਿਉਂ ਗੁੰਨਦੇ ਕਿਸੇ ਲਈ ਬਣੇ ਨਾ ਖਤਰਾ ਤੇ ਉਹ ਜਦੋਂ ਸਾਡੇ ਸੁੱਖ ਬਦਲੇ ਰਹੇ ਵਿਕਦੇ ਰਹੇ ਰੁਲਦੇ ਕਿਸੇ ਲਈ ਬਣੇ ਨਾ ਚਿੰਤਾ। ਤੂੰ ਭਾਵੇਂ ਦੁਸ਼ਮਣਾਂ ਦੇ ਹੱਥ ਵਿੱਚ ਅੱਜ ਬਣ ਗਿਆ ਸੋਟੀ ਤੂੰ ਢਿੱਡ ਤੇ ਹੱਥ ਰੱਖ ਕੇ ਦੱਸ ਕੀ ਸਾਡੀ ਜਾਤ ਨੂੰ ਹੁਣ ਕਿਸ ਤੋਂ ਕੀ ਹੋਰ ਖਤਰਾ ਹੈ। ਅਸੀਂ ਹੁਣ ਸਿਰਫ ਖਤਰਾ ਹਾਂ ਉਹਨਾਂ ਲਈ ਜਿਨ੍ਹਾਂ ਨੂੰ ਦੁਨੀਆਂ 'ਤੇ ਬਸ ਖਤਰਾ ਹੀ ਖਤਰਾ ਹੈ। ਤੂੰ ਆਪਣੇ ਮੂੰਹ ਦੀਆਂ ਗਾਲਾਂ ਨੂੰ ਆਪਣੇ ਕੀਮਤੀ ਗੁੱਸੇ ਲਈ ਸੰਭਾਲ ਕੇ ਰੱਖ। ਮੈਂ ਕੋਈ ਚਿੱਟ ਕੱਪੜੀਆ ਕੁਰਸੀ ਦਾ ਪੁੱਤ ਨਹੀਂ ਜਿਸ ਭਾਗੇ ਦੇਸ਼ ਦੀ ਹੋਣੀ ਨੂੰ ਘੜਦੇ ਧੂੜ 'ਚ ਲਿਬੜੇ ਹਜ਼ਾਰਾਂ ਚਿਹਰਿਆਂ 'ਚੋਂ ਇੱਕ ਹਾਂ। ਮੇਰੇ ਮੱਥੇ ਉੱਤੇ ਵਗਦੀਆਂ ਘਰਾਲਾਂ ਤੋਂ ਮੇਰੇ ਦੇਸ਼ ਦਾ ਕੋਈ ਵੀ ਦਰਿਆ ਬਹੁਤ ਛੋਟਾ ਹੈ। ਕਿਸੇ ਵੀ ਧਰਮ ਦਾ ਕੋਈ ਗ੍ਰੰਥ ਮੇਰੇ ਜ਼ਖਮੀ ਬੁੱਲਾਂ ਦੀ ਚੁੱਪ ਤੋਂ ਬਾਲਾ ਪਵਿੱਤਰ ਨਹੀਂ। ਤੂੰ ਜਿਸ ਝੰਡੇ ਨੂੰ ਅੱਡੀਆਂ ਜੋੜ ਕੇ ਦਿੰਦਾ ਸਲਾਮੀ ਸਾਡਾ ਲੁੱਟੇ ਹੋਇਆਂ ਦੇ ਕਿਸੇ ਵੀ ਦਰਦ ਦਾ ਇਤਿਹਾਸ ਉਸਦੇ ਤਿੰਨਾਂ ਰੰਗਾਂ ਤੋਂ ਬੜਾ ਗਾੜਾ ਹੈ ਤੇ ਸਾਡੀ ਰੂਹ ਦਾ ਹਰ ਇੱਕ ਜ਼ਖਮ ਉਸ ਵਿਚਲੇ ਚੱਕਰ ਤੋਂ ਬਹੁਤ ਵੱਡਾ ਹੈ। ਮੇਰੇ ਦੋਸਤ ਮੈਂ ਕੋਹਿਆ ਪਿਆ ਵੀ ਤੇਰੇ ਕਿੱਲਾਂ ਵਾਲੇ ਬੂਟ ਥੱਲੇ ਮਾਊਂਟ ਐਵਰੈਸਟ ਤੋਂ ਬੜਾ ਉੱਚਾ ਹਾਂ।
ਉੱਚਾ ਹਾਂ ਮੇਰੇ ਬਾਰੇ ਗਲਤ ਦੱਸਿਆ ਹੈ ਤੇਰੇ ਕਾਇਰ ਅਫਸਰ ਨੇ ਕਿ ਮੈਂ ਇਸ ਰਾਜ ਦਾ ਇੱਕ ਮਾਰਖੋਰਾ ਮਹਾਨ ਦੁਸ਼ਮਣ ਹਾਂ ਨਹੀਂ ਮੈਂ ਤਾਂ ਦੁਸ਼ਮਣੀ ਦੀ ਅਜੇ ਪੂਣੀ ਵੀ ਨਹੀਂ ਛੋਹੀ ਅਜੇ ਤਾਂ ਹਾਰ ਜਾਂਦਾ ਹਾਂ ਮੈਂ ਘਰ ਦੀਆਂ ਔਕੜਾਂ ਅੱਗੇ ਅਜੇ ਮੈਂ ਅਮਲ ਦੇ ਟੋਏ ਕਮਲ ਨਾ ਪੂਰ ਲੈਣਾ ਹਾਂ ਅਜੇ ਮੈਂ ਸੀਰੀਆਂ ਜੱਟਾਂ ਵਿਚਾਲੇ ਦਰਜ ਦੀ ਕੜੀ ਹਾਂ ਅਜੇ ਮੇਰੀ ਸੱਜੀ ਬਾਂਹ ਤੂੰ ਵੀ ਮੇਰੇ ਤੋਂ ਉਪਰਾ ਫਿਰਦਾ ਅਜੇ ਮੈਂ ਉਸਤਰੇ ਨਾਈਆਂ ਦੇ ਖੰਜਰ 'ਚ ਬਦਲਨੇ ਹਨ ਅਜੇ ਰਾਜਾਂ ਦੀ ਕਾਂਢੀ 'ਤੇ ਮੈਂ ਲਿਖਣੀ ਵਾਰ ਚੰਡੀ ਦੀ ਚਮਕਦੇ ਨਾਰਿਆਂ ਨੂੰ ਜੰਮਣ ਵਾਲੀ ਕੁੱਖ ਦੇ ਅੰਦਰ ਹੈ ਭਿੱਜ ਕੇ ਜ਼ਹਿਰ ਵਿੱਚ ਫਿਰਨੀ ਅਜੇ ਤਾਂ ਆਰ ਮੋਚੀ ਦੀ ਅਤੇ ਇਸ ਸ਼ੈਤਾਨ ਦੇ ਝੰਡੇ ਤੋਂ ਉੱਚਾ ਲਹਿਰਾਣਾ ਹਾਲੇ ਬੁੜਕਦਾ ਬੁੱਕਦਾ ਹੋਇਆ ਜੰਮ ਭੰਮੇ ਤਰਖਾਣ ਦਾ ਤੇਸਾ ਅਜੇ ਤਾਂ ਲਾਗੀਆਂ ਨੇ ਲਾਗ ਲੈਣੇ ਜੁਬਲੀਆਂ ਦੇ ਵਿੱਚ ਜੋ ਆਇਆ ਗਿਆ ਦੇ ਝੂਠੇ ਰਹੇ ਨਾ ਮਾਂਜਦੇ ਭਾਂਡੇ ਅਜੇ ਖੁਸ਼ੀਏ ਚੂੜੇ ਨੇ ਬਾਲ ਕੇ ਹੁੱਕੇ 'ਚ ਧਰਨੀ ਹੈ ਕਿਸੇ ਕੁਰਸੀ 'ਤੇ ਬੈਠੀ ਗਿਰਜ ਦੇ ਪੱਟ ਦੀ ਨਰਮ ਹੱਡੀ ਮੈਂ ਜਿਸ ਦਿਨ ਰੰਗ ਸੱਤੇ ਜੋੜ ਕੇ ਇੰਦਰ ਤੁਰਸ਼ ਬਣਿਆ ਮੇਰਾ ਕੋਈ ਵਾਰ ਦੁਸ਼ਮਣ 'ਤੇ ਕਦੇ ਖਾਲੀ ਨਹੀਂ ਜਾਣਾ ਉਦੋਂ ਫਿਰ ਝੰਡੀ ਵਾਲੀ ਕਾਰ ਦੇ ਬਦਬੂ ਭਰੇ ਥੁੱਕ ਦੇ ਛਿੱਟੇ ਮੇਰੀ ਜ਼ਿੰਦਗੀ ਦੇ ਚਾਹ ਭਰੇ ਮੂੰਹ 'ਤੇ ਨਾ ਚਮਕਣਗੇ ਮੈਂ ਉਸ ਚਾਨਣ ਦੀ ਬੁਰਜੀ ਤੱਕ ਇਕੱਲਾ ਪਹੁੰਚ ਨਹੀਂ ਸਕਦਾ ਤੇਰੀ ਵੀ ਲੋੜ ਹੈ ਤੈਨੂੰ ਵੀ ਉੱਥੇ ਪਹੁੰਚਣਾ ਪੈਣਾ ਜ਼ਿੰਦਗੀ ਦੀਆਂ ਤੇਜ਼ ਮਹਿਕਾਂ ਦਾ ਤੇਰੀ ਪੀੜ੍ਹੀਆਂ ਦੀ ਖਾਦ ਇਸ ਦੇ ਚਮਨ ਨੂੰ ਲੱਗੀ ਅਸੀਂ ਗੀਤਾਂ ਦੇ ਵਰਗੀ ਉਮਰ ਦੇ ਬੇਤਾਬ ਆਸ਼ਕ ਹਾਂ ਅਤੇ ਸਾਡੀ ਤੜਫ ਵਿੱਚ ਤੇਰੀ ਉਦਾਸੀ ਦਾ ਵੀ ਨਗਮਾ ਹੈ ਸਿਪਾਹੀਆ ਦੱਸ ਮੈਂ ਤੈਨੂੰ ਵੀ ਇੰਨਾ ਖਤਰਨਾਕ ਦਿੰਦਾ ਮੈਂ ਪਿੱਛੇ ਛੱਡ ਆਇਆ ਹਾਂ ਅਗਲੀ ਕਵਿਤਾ ਹੈ ਪ੍ਰੇਮਿਕਾ ਤੂੰ ਇਸ ਤਰ੍ਹਾਂ ਕਿਉਂ ਨਹੀਂ ਬਣ ਜਾਂਦੀ ਜਿੱਦਾਂ ਮੂੰਹ ਜਵਾਨੀ ਗੀਤ ਹੁੰਦੇ ਹਨ ਹਰ ਵਾਰ ਤੈਨੂੰ ਫੱਟੀ ਵਾਂਗ ਲਿਖਣਾ ਕਿਉਂ ਪੈਂਦਾ ਹੈ ਮੂੰਹ ਜ਼ੋਰ ਤਿਰਕਾਲਾਂ ਦੇ ਖੜਕੇ ਤੋਂ ਤੇਰੇ ਬੋਲਾਂ ਨੂੰ ਨਿਤਾਰ ਸਕਣਾ ਬਹੁਤ ਔਖਾ ਹੈ ਤੇਰੇ ਟੱਲੀ ਵਾਂਗ ਲਹਿਰਾਂ 'ਚ ਟੁੱਟਦੇ ਸੰਖ ਦੀ ਆਵਾਜ਼ ਵਾਂਗ ਮੈਂ ਚਾਹੁੰਦਾ ਹਾਂ ਤੂੰ ਡੁੱਬਦੇ ਸੂਰਜ ਦਾ ਗਮ ਵੰਡਾਵੇਂ ਅਤੇ ਰੱਬ ਦੇ ਨਾਂ ਵਾਂਗ ਮੇਰੀ ਰੂਹ ਵਿੱਚ ਤਰਦੀ ਫਿਰੇ ਦੇਖ ਮੈਂ ਤਾਰਿਆਂ ਦਾ ਸਾਹਮਣਾ ਕਰਨਾ ਹੈ ਜਿਵੇਂ ਹਾਰਨ ਬਾਅਦ ਕੋਈ ਅਣਖੀ ਵੈਰੀ ਦੀਆਂ ਅੱਖਾਂ 'ਚ ਤੱਕਦਾ ਹੈ ਮੈਂ ਨਿੱਕੀ ਨਿੱਕੀ ਲੋ ਵਿੱਚ ਗਿਰ ਗਈ ਗਾਨੀ ਵਾਂਗ ਟੋਹ ਟੋਹ ਕੇ ਆਪਣਾ ਆਪ ਲੱਭਣਾ ਹੈ ਅਗਲੀ ਕਵਿਤਾ ਹੈ ਜੰਗਲ 'ਚੋਂ ਆਪਣੇ ਪਿੰਡ ਦੇ ਨਾਂ ਰੁੱਕਾ ਮੇਰੇ ਪਿੰਡ ਕਿਤੇ ਮੈਨੂੰ ਰਾਤ ਬਰਾਤੇ ਮਿਲਣ ਆ ਜਦ ਜੇਲ੍ਹ ਦੇ ਗੁੰਮਟ 'ਤੇ ਬੈਠੀ ਦਹਿਸ਼ਤ ਦੇ ਜਹਾਲਤ ਦੀ ਗਿਰਜ ਆਪਣੇ ਪਰਾਂ ਨੂੰ ਸਮੇਟ ਲੈਂਦੀ ਹੈ ਸਿਰਫ ਦਰਬਾਨ ਜਾਗਦੇ ਹੋਣੇ ਨੇ ਉਹਨਾਂ ਦੀ ਕੀ ਹੈ ਤੂੰ ਇਸ ਤਰ੍ਹਾਂ ਆਈ ਨਾ ਜਿਵੇਂ ਬਲਦੇ ਸੀਵੇ ਤੋਂ ਬੇਖਬਰ ਲੰਘ ਆਉਂਦਾ ਹੈ ਪਰਿੰਦਾ ਕੋਈ ਅਤੇ ਛੱਤੀ ਚੱਕੀਆਂ ਕੋਲ ਆ ਕੇ ਪੁੱਛੀ ਮੇਰਾ ਉਹ ਨਜ਼ਰਬੰਦ ਕਿੱਥੇ ਹੈ ਜਿਸਦੀ ਨਜ਼ਰ ਜਿਵੇਂ ਛੱਪੜ 'ਚ ਤਰਦਾ ਨਿੰਮਲ ਦੁਪਹਿਰਾ ਹੁੰਦਾ ਸੀ ਪਰ ਕਿੱਥੇ ਇੰਨੀ ਵੇਲ ਕਦ ਹੋਣੀ ਹੈ ਤੇਰੇ ਕੋਲ ਤੂੰ ਤਾਂ ਰੁੱਝਿਆ ਹੋਏਗਾ ਹਵਾ ਨੂੰ ਰੁੱਖ ਸਿਰ ਕਰਨ 'ਚ ਤਾਂ ਕਿ ਤੂੜੀਆਂ ਦੇ ਮੁੱਕਣ ਤੋਂ ਪਹਿਲਾਂ ਮੂੰਗਫਲੀਆਂ ਦੀ ਉਡਾਈ ਹੋ ਸਕੇ ਤੂੰ ਨਾ ਬੱਚਿਆਂ ਲਈ ਰੇਤ ਵਿਛਾ ਰਿਹਾ ਹੋਏਗਾ ਜਿਨ੍ਹਾਂ ਲਵੀਆਂ ਲਵੀਆਂ ਉਂਗਲਾਂ ਨਾਲ ਊੜਾ ਪਾਉਣਾ ਸਿੱਖਣਾ ਹੈ ਅਤੇ ਉਮਰ ਭਰ ਊੜੇ ਦੇ ਚਿੱਬਾਂ 'ਚੋਂ ਛੁਡਾ ਨਹੀਂ ਸਕਣਾ ਸੰਸਾਰ ਆਪਣਾ ਮੇਰੇ ਪਿੰਡ ਤੇਰੀਆਂ ਰੋਹੀਆਂ ਵਿੱਚ ਤਾਂ ਸਿਮ ਰਹੀ ਹੋਵੇਗੀ ਮੁੜ ਮੁੜ ਔਲਿਆਂ ਨੂੰ ਤੱਕਦੀਆਂ ਅਤੇ ਸੰਗ ਜਾਂਦੀਆਂ ਕੁੜੀਆਂ ਦੀ ਅਕੜਾਂਦ ਜੋ ਅਜੇ ਐਤਕੀ ਜਵਾਨ ਹੋਈਆਂ ਤੂੰ ਤਾਂ ਚੁਣ ਰਿਹਾ ਹੋਵੇਗਾ ਉਸ ਹਾਸੇ ਦੀਆਂ ਕੰਕਰਾਂ ਜੋ ਉਹਨਾਂ ਚੋਬਰਾਂ ਦਿਆਂ ਹੋਠਾਂ ਉੱਤੇ ਤਿੜਕ ਗਿਆ ਜਿਨ੍ਹਾਂ ਦੀਆਂ ਇਸ ਤਰ੍ਹਾਂ ਘੁੜਮਾਈਆਂ ਟੁੱਟ ਗਈਆਂ ਕਿ ਜਿਵੇਂ ਕਸੀਦਣ ਲੱਗਿਆਂ ਤਿਆਰ ਹੋਈ ਲਾਹਣ ਦਾ ਘੜਾ ਟੁੱਟ ਜਾਵੇ ਤੂੰ ਆਖਰ ਪਿੰਡੇ ਕੋਈ ਸੋਹਜਵਾਦੀ ਸ਼ਾਇਰ ਨਹੀਂ ਜੋ ਇਸ ਫਜ਼ੂਲ ਜਿਹੇ ਸੰਸਾਰ 'ਚ ਰੁੱਝਿਆ ਰਹੀਂ ਕਿ ਖਬਰੇ ਕਿੰਨੇ ਹੁੰਦੇ ਹਨ ਦੋ ਅਤੇ ਦੋ ਤੈਨੂੰ ਤਾਂ ਪਤਾ ਹੈ ਕਿ ਦੋ ਅਤੇ ਦੋ ਜੇ ਚਾਰ ਨਹੀਂ ਬਣਦੇ ਤਾਂ ਛਿੱਲ ਤਰਾਸ਼ ਕੇ ਕਰਨੇ ਹੀ ਪੈਣਗੇ ਤੂੰ ਸੂਰਮ ਗਤੀ ਦੀ ਵੜ ਕੇ ਮੇਰੇ ਪਿੰਡ ਇੱਥੇ ਨਾ ਹੀ ਆਵੀਂ ਚੋਰ ਜਿਹਾ ਬਣ ਕੇ ਮੈਂ ਆਪੇ ਹੀ ਕਿਸੇ ਦਿਨ ਪਰਤ ਆਵਾਂਗਾ ਮੇਰਾ ਤਾਂ ਹੋਣ ਹੀ ਨਹੀਂ ਹੈ ਮੇਰੇ ਚਿੱਕੜ ਵਿੱਚ ਤਿਲਕੀਆਂ ਹੋਈਆਂ ਪੈੜਾਂ ਨੂੰ ਤੱਕਣ ਤੋਂ ਬਿਨਾਂ ਤੇਰੇ ਜਠੇਰਿਆਂ ਦੀ ਮੱਟੀ ਉੱਤੇ ਦੀਵਿਆਂ ਨਾਲ ਮਿਲ ਕੇ ਛਿਲ ਮਿਲਾਉਣ ਤੋਂ ਬਿਨਾਂ ਮੈਂ ਭਲਾ ਕਿੰਜ ਰਹਾਂਗਾ ਸਾਂਝੇ ਥੜੇ ਉੱਤੇ
कंच भन्नण तों जिथे हारे हुए बुढ़िया ने बह के पवित्र सच्चाइयां दीआं गल्लां करनीआं हन। अगली कविता है प्रेमी। मैं तेरी सोच की आहट हाँ, तेरी जुंबिश का समा हाँ, तेरी मुस्कान विच खुरी हुई घटना हाँ। मैं तेरी नज़र विच विछण वास्ते स्थान हाँ, मैं भरम हाँ तेरे पैरां च रेत दा बनिया, जद जरा पैर हिलाएंगी मैं भुर जावांगा, तू मेरी घर की तड़फ नूं ही मेरा घर समझी, जो भी चिण चिण के उसारांगे इमारत हो जू, तू गाँव की भाफ की गुछीए जिमें खुद चगवाची होवे, तू रस्तियां दी महक धूड़ विच रसिया चानन मैं उग रहा हाँ, किसे सिंजी हुई रात दे विच तू मेरी लंगर लंगर खिड़दी सवेर ही, सवेर दी ए गूंज। चैनल नू सबसक्राइब करनी, धन्यवाद, तुहाडा दिन शुभ रहे।